मैं कह सकता कि पंजाब परमात्मा दे भरोसे है, सरकार नाम की पंजाब दे विच कोई चीज़ नहीं है। मजदूरी करता है, मजदूरी ते भी डाके पै रहे हैं। रात को जो कोई रिक्शे वाला जा रहा तो रिक्शे तो रेहड़ी वाले तो भी पैसे खोए जा रहे हैं। ऐसी वाला डकैतियाँ होंगे सी होर होंगे सी हूँ तो मैं कहना कि आम रिक्शा रेहड़ी चलाने वाला भी जो है इस टाइम। हाँ जी सिंगला साहब, अच्छी प्रेस कॉन्फ्रेंस बुलाई है, अज की जी सा प्रेस कॉन्फ्रेंस है जो पंजाब का लॉ एंड ऑर्डर बिल्कुल खत्म हो जा रहा है और गैंगस्टर के हाथ है और गैंगस्टर कोई भी आदमी मैं आपकी पार्टी की जिम्मेवारी दबाना है तो जे मैं कोई कार्यक्रम करना है तो कार्यक्रम के वेब्स के धमकिया भरे फोन आते हैं कि तुसी ये प्रोग्राम किया है, तुसी पहले ये पार्टी शामिल क्यों होए, उसकी कंप्लेंट दिती मैं, फिर असी प्रोग्राम किया 15 तरीक नूं कि तुसी आप दे आप नूं बहुत वड्डे हतैशी हिंदुओं के बन लगे हो, तुसी तुहानूं हुण तुसी मीटिंग दे विच जाना है तो मीटिंग दे इंजाम जिहड़ा हैगा भुगतने पैने है। ये तो पता लगता है कि आम लोगों का की हाल है, आम लोगों का रहना बहना किस तरह पंजाब दे विच औखा होया है कि एक साढ़े अर्गे जो सबका MLA है लोगों के बच्चे रह गए हूँ मैं भारतीय जनता पार्टी का जिला प्रधान है तो इस तरह धमकियां आना मैं कह सकता कि लॉ एंड ऑर्डर जीरो हो चुका है और सरकार नाम की चीज़ पंजाब दे विचों खत्म हो चुकी। जी मैं उही गल करदा कि भारतीय जनता पार्टी कोई कल्ले हिंदुओं की पार्टी नहीं है, ये तो बहुत सिख भी है, अमृतधारी सिख भी इस पार्टी के विच है। एक शरारती लोगों ने शरारत करके डराउण ते धमकाउण दा और कह सकते हैं कि भारतीय जनता पार्टी की जिहड़ी वध रही साख है उसनू एक चैलेंज के रूप दे दे दबाने की कोशिश की जा रही है। उन्हों का कहना यह कि पहली कॉल जी 29 तरीक न आई सी उस दे विच तुसी ये पार्टी छड़ के हिंदुओं की पार्टी दे शामिल हो गए जिहड़े नहीं होना चाहिए सी और तुहानू इहदे अंजाम भुगतने पैने हैं। फिर कल जी कॉल 10 बजे आँदी है, 10:59 से आँदी है, वो कहा जाता है कि तुसी आप दे आप बहुत हिंदुओं के वड्डे हितैषी दिखाउण लगे हो। 15 तरीक नूं तुसी प्रोग्राम किया है अभद्र भाषा का, मतलब गालां मतलब इस तरह दियां कढ़ियां गईयां, अभद्र भाषा वरती गई तो उहदे विच गालां भी कढ़ियां गईयां कि तुसी हुण 22 तरीक नूं तुसी अमृतसर जाना है, उहदे विच तुहानूं ਦੇਖਾਂਗੇ ਅਸੀਂ। ਮਤਲਬ ਦੇਖੋ ਪੁਲਿਸ ਦੀ ਕਾਰਵਾਈ ਚੱਲ ਰਹੀ ਹੈ, ਪੁਲਿਸ ਦੀ ਕੱਲ੍ਹ ਜਿਹੜੀ ਮੈਂ ਕੰਪਲੇਂਟ ਕੀਤੀ ਸੀਗੀ ਜਾਂ ਪਹਿਲਾਂ ਕੀਤੀ ਹੈ ਤਾਂ ਉਹਦੇ 'ਤੇ ਤਹਿਕੀਕਾਤ ਪੁਲਿਸ ਨੇ ਕੀਤੀ ਹੈ, ਮੈਨੂੰ 2 ਗਨਮੈਨ ਵੀ ਉਸ ਟਾਈਮ ਦੇ ਉੱਤੇ ਪੁਲਿਸ ਨੇ ਮਹੱਈਆ ਕਰਵਾਏ ਨੇ। ਇਸ ਤੋਂ ਪਹਿਲਾਂ ਧਮਕੀ ਪੁਲਿਸ ਦੋਨੋਂ, ਹਾਂਜੀ, ਤੋ SSP ਸਾਹਿਬ ਨੇ ਅੱਜ ਜਿਹੜਾ ਹੈਗਾ ਉਹਦਾ ਫਿਰ ਆਪਦੀ ਜਿਹੜੀ DSP ਅਤੇ ਹੋਰ ਸਾਰੀ ਜਿਹੜੀ ਆਪਦੀ ਕਰ ਰਹੀ ਹੈ। ਮੈਨੂੰ ਪੂਰਨ ਉਮੀਦ ਹੈ ਕਿ ਪੁਲਿਸ ਪ੍ਰਸ਼ਾਸਨ ਆਪਦੀ ਉਹਦੇ ਨਾਲ ਡਿਊਟੀ ਨਿਭਾਏਗਾ। अजे तक हुण असैस कर रहे आ SSP साहब, उन्हां नाल हुणे मेरी 10 मिंट पहलां गल हुई है, उह कहिंदे सी कि असीं सारी टोटल असैस करके असीं उहदा कोई इंतजाम। तुहानूं कोई डाउट किसे दा नहीं? मैनूं ਵਿਡਰਾ ਕਰ ਲਏ। ਉਹਦਾ ਮਕਸਦ ਤਾਂ ਇਹੀ ਹੈ ਕਿ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨਾ ਇੱਕ ਮਕਸਦ ਹੈ। ਅਸੀਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਕਿ ਆਪਣੀ ਸਭ ਬਾਕੀ ਗੱਲਾਂ ਛੱਡ ਕੇ ਆਪਦੀ
ਜਿਹੜੀ ਜ਼ਿੰਮੇਵਾਰੀ ਬਣਦੀ ਆ ਲੋਕਾਂ ਦੀ, ਇਸ ਗੱਲ ਦੀ ਜ਼ਿੰਮੇਵਾਰੀ ਚਾਹੀਦੀ। ਹਾਂ ਮੈਂ ਸਾਰਿਆਂ ਨੂੰ ਇਨਫੋਰਮ ਕੀਤਾ। ਅਸੀਂ ਅੱਜ ਵੀ ਆਪਣੀ ਸਾਰੀ ਸਾਡੀ ਕੋਰ ਕਮੇਟੀ ਬੈਠੀ ਹੈ ਭਾਰਤੀ ਜਨਤਾ ਪਾਰਟੀ ਦੀ, ਇਹਨਾਂ ਦੀ ਅਸੀਂ ਇਹ ਪੁਲਿਸ ਕੋਲ ਵੀ ਲਿਖਤੀ ਸ਼ਿਕਾਇਤ ਵੀ ਲਈ। ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਜੀ, ਆਏ ਦਿਨ ਗੋਲੀ ਕਾਂਡ ਹੋ ਰਹੇ ਨੇ, ਧਮਕੀਆਂ ਮਿਲ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ? ਮੈਂ ਕਹਿ ਸਕਦਾ ਕਿ ਪੰਜਾਬ ਪਰਮਾਤਮਾ ਦੇ ਭਰੋਸੇ ਹੈ, ਸਰਕਾਰ ਨਾਮ ਦੀ ਪੰਜਾਬ ਦੇ ਵਿੱਚ ਕੋਈ ਚੀਜ਼ ਨਹੀਂ ਹੈ। ਔਰ ਕੋਈ ਆਦਮੀ ਅੱਜ, ਮੈਂ ਕਹਿ ਸਕਦਾ ਕਿ ਕੋਈ ਵੀ ਆਦਮੀ ਅੱਜ ਆਰਾਮ ਨਾਲ ਇਹ ਮਹਿਸੂਸ ਨਹੀਂ ਕਰ ਸਕਦਾ ਕਿ ਮੈਂ ਸ਼ਾਂਤੀ ਨਾਲ ਜਿੱਤਦੇ, ਕਿਉਂਕਿ ਰਾਤ ਨੂੰ ਨਿਕਲਣਾ ਵੀ ਔਖਾ ਹੈ ਆਪਦੀ ਰੋਜ਼ਮਰ੍ਹਾ ਦੇ ਕੰਮ ਕਰਨ ਵਾਲੇ। ਇੱਥੋਂ ਤੱਕ ਕਿ ਜਿਹੜਾ ਮਜ਼ਦੂਰੀ ਕਰਦਾ ਹੈ, ਮਜ਼ਦੂਰੀ 'ਤੇ ਵੀ ਡਾਕੇ ਪੈ ਰਿਹਾ। ਰਾਤ ਨੂੰ ਜੇ ਕੋਈ ਰਿਕਸ਼ੇ ਵਾਲਾ ਜਾ ਰਿਹਾ ਤਾਂ ਰਿਕਸ਼ੇ 'ਤੇ ਰੇਹੜੀ ਵਾਲਿਆਂ ਤੋਂ ਵੀ ਪੈਸੇ ਹੋਏ ਜਾ ਰਹੇ ਆ। ਇਦੂ ਬੜਾ ਡਕੈਤੀਆਂ ਹੁੰਦੀਆਂ ਸੀਗੀਆਂ, ਹੋਰ ਹੁੰਦੀਆਂ ਸੀਗੀਆਂ। ਹੁਣ ਤਾਂ ਮੈਂ ਕਹਿੰਦਾ ਕਿ ਇੱਕ ਆਮ ਰਿਕਸ਼ਾ ਰੇਹੜੀ ਚਲਾਉਣ ਵਾਲਾ ਵੀ ਜਿਹੜਾ ਹੈਗਾ ਇਸ ਟਾਈਮ 26 ਜਨਵਰੀ ਦਾ ਸਮਾਗਮ ਹੈ ਇੱਥੇ, ਮੁੱਖ ਮੰਤਰੀ ਨੇ ਸ਼ਿਰਕਤ ਕਰਨੀ ਆ, ਉਸ ਤੋਂ ਪਹਿਲਾਂ ਐਡੀ ਵੱਡੀ ਘਟਨਾ ਵਾਪਰ ਜਾਣੀ, ਇੱਕ ਸ਼ਰੇਆਮ ਸਿਆਸੀ ਬੰਦੇ ਨੂੰ ਧਮਕੀਆਂ ਜਾਣੀਆਂ, ਕਿਸ ਤਰ੍ਹਾਂ ਦੇਖਦੇ ਹੋ ਸੁਰੱਖਿਆ ਪ੍ਰਬੰਧਾਂ ਨੂੰ? ਬਹੁਤ ਬਹੁਤ ਚਿੰਤਾ ਵਾਲੀ ਗੱਲ ਹੈ, ਬਹੁਤ ਚਿੰਤਾ ਵਾਲੀ। ਜਿਹੜਾ ਇਹ ਨੰਬਰ ਸੀਗਾ, ਕੋਈ ਆਪਾਂ ਇੰਡੀਆ ਦਾ ਹੈਗਾ ਜਾਂ ਕੋਈ ਬਾਹਰ ਦਾ? ਜਖਮ ਬਾਹਰ ਦਾ, ਬਾਹਰ। ਇਹ ਵਟਸਐਪ ਕਾਲ ਆਈ ਹੈ ਜੀ, ਵਟਸਐਪ ਕਾਲ ਆਈ ਹੈ, ਵਟਸਐਪ ਦੀ ਮੈਂ ਵੀਡੀਓ ਬਣਾਈ ਹੈ। ਅਗਲਾ ਸਟੈਪ ਅਗਲਾ ਸਟੈਪ ਅਸੀਂ ਦੇਖਦੇ ਹਾਂ, ਸਰਕਾਰ ਕੁਛ ਕਰਦੀ ਹੈ ਤਾਂ ਠੀਕ ਹੈ, ਨਹੀਂ ਉਹ ਤੋਂ ਬਾਅਦ ਦੇ ਵਿੱਚ ਫਿਰ ਦੇਖੋ। ਕੰਮ ਕਰਦੇ ਹਾਂ, ਕੀਤਾ ਹੈ, ਕਰਾਂਗੇ, ਕਰਦੇ ਰਵਾਂਗੇ, ਮੀਟਿੰਗ ਜਾਵਾਂਗੇ, ਬਿਲਕੁਲ ਨਹੀਂ ਅਸੀਂ ਛੱਡਾਂਗੇ। ਔਰ ਜਿਹੜੀ ਕਈ ਆਪਦੀ ਕਿਰਿਆ ਕੰਮ ਕਰਨਾ ਹੈ ਉਹਦੇ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ। ਅਸੀਂ ਪਰਮਾਤਮਾ ਦੇ ਵਿਸ਼ਵਾਸ ਰੱਖਣ ਵਾਲੇ ਬੰਦੇ ਹਾਂ, ਜੀਵਨ ਅਤੇ ਮੌਤ ਉਹਦੇ ਹੱਥ ਹੈ। ਜਿੰਨਾ ਚਿਰ ਜੀਣਾ ਹੈ ਉਹਨੂੰ ਰੋਕ ਨਹੀਂ ਸਕਦਾ, ਅਤੇ ਜਿੱਦੇ ਮਰਨਾ ਹੈ ਉਹ ਰੁਕ ਨਹੀਂ ਸਕਦੀ। ਜਦੋਂ ਪਰਮਾਤਮਾ ਦਾ ਸਾਡੇ ਕੰਮ ਨਹੀਂ, ਕੋਈ ਕਮੀ ਨਹੀਂ ਹੈ। ਅੱਜ ਤੁਹਾਡੀ ਜ਼ਿਲ੍ਹੇ ਦੀ ਕਮੇਟੀ ਵੱਲੋਂ ਮੀਟਿੰਗ ਕੀਤੀ ਗਈ, ਅਤੇ ਤੁਹਾਡੀ ਪਾਰਟੀ ਵੱਲੋਂ ਕਿਸ ਤਰ੍ਹਾਂ ਦੇ ਸਟੈਪ ਚੁੱਕੇ ਜਾਣਗੇ ਇਸ ਤਰ੍ਹਾਂ? ਦੇਖੋ ਅੱਜ ਸਾਡੀ ਮੀਟਿੰਗ ਸੀਗੀ, ਅੱਜ ਸਾਰੇ ਆ ਪਿੱਛੇ ਪੱਤਰਕਾਰ ਭਰਾ ਨੇ ਹੁਣੇ ਪੁੱਛਿਆ ਸੀਗਾ ਕਿ ਕੋਈ ਕਾਂਗਰਸ ਪਾਰਟੀ ਦੇ ਵਿੱਚੋਂ ਜਿਹੜੇ ਸ਼ਾਮਿਲ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਕਿ ਕੋਈ ਕੌਂਸਲਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋਇਆ ਕਾਂਗਰਸ ਦੇ। ਮੈਂ ਤੁਹਾਨੂੰ ਉਸ ਦੇ ਜਵਾਬ ਵੀ ਦੱਸਣਾ ਚਾਹੁੰਦਾ ਕਿ ਕੋਈ ਵੀ ਅਜੇ ਤੱਕ ਸਾਡਾ ਨਾ ਤਾਂ ਮਨਪ੍ਰੀਤ ਬਾਦਲ ਨਾਲ ਕੋਈ ਗੱਲ ਹੋਈ ਹੈ, ਔਰ ਨਾ ਹੀ ਸਾਨੂੰ ਕੋਈ ਲਿਸਟ ਜਿਹੜੀ ਸਾਡੇ ਕੋਲ ਜ਼ਿਲ੍ਹਾ ਦੀ ਮੇਰੇ ਕੋਲ ਜ਼ਿੰਮੇਵਾਰੀ ਹੈ, ਮੇਰੇ ਕੋਲ ਅਜੇ ਤੱਕ ਪਹੁੰਚੀ ਹੈ। ਜਦੋਂ ਵੀ ਕੋਈ ਉਹਦੀ ਲਿਸਟ ਦੀ ਸਾਨੂੰ ਜਾਣਕਾਰੀ ਮਿਲੇਗੀ, ਨਾ ਹੀ ਕੋਈ ਪ੍ਰਦੇਸ਼ ਨਹੀਂ ਕੋਈ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਹੈ। ਜੇ ਕੋਈ ਸਾਨੂੰ ਲਿਸਟ ਮਿਲੂਗੀ ਤਾਂ ਉਹ ਲਿਸਟ 'ਤੇ ਫਿਰ ਵਿਚਾਰ ਕਰਕੇ ਜਿਹੜਾ ਉਹ ਸਾਰਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹ ਜਿਹਾ ਕੋਈ ਸਿਸਟਮ ਨਹੀਂ ਹੈ ਕਿ ਪੈਰਲਲ ਐਕਟੀਵਿਟੀ ਸ਼ੁਰੂ ਹੋ ਸਕੇ। ਔਰ ਕੌਂਸਲਰਾਂ ਦੀ ਗੱਲ ਕੀਤੀ ਹੈ, ਇੱਕ ਕੌਂਸਲਰ ਉਹਨਾਂ ਚੋਂ ਤਸਵੀਰਾਂ ਜੋ ਵੀ ਨਜ਼ਰ ਆ ਰਿਹਾ ਜਿਹਨੇ ਧਾਰਮਿਕ ਭਾਵਨਾਵਾਂ ਨੂੰ ਆਹ ਕੀਤਾ ਸੀ, ਕੀ ਅਜਿਹੇ ਵਿਅਕਤੀ ਵੀ ਹੁਣ ਭਾਜਪਾ ਸ਼ਾਮਲ ਹੋਣਗੇ? ਨਹੀਂ, ਉਹ ਬਾਅਦ ਚ ਦੇਖਾਂਗੇ। ਪਹਿਲੀ ਗੱਲ ਤਾਂ ਸਾਡੇ ਕੋਲੇ ਕੌਣ ਸ਼ਾਮਲ ਹੋਣ ਵਾਲੇ ਹੈ, ਕੀ ਉਹਨਾਂ ਨੂੰ ਅਸੀਂ ਸ਼ਾਮਲ ਕਰਨਾ ਹੈ ਕਿ ਨਹੀਂ ਕਰਨਾ। ਜਿਹੜੇ ਇਸ ਤਰ੍ਹਾਂ ਦੇ ਲੋਕ ਹੈ, ਫਿਰ ਅਸੀਂ ਸਾਡਾ ਜਿਹੜਾ ਢਾਂਚਾ ਹੈ, ਸਾਡਾ ਸਿਸਟਮ ਹੈ, ਇਹ ਮੰਦਰ ਮੰਡਲ ਪੱਧਰ ਤੱਕ ਹੈ। ਜਿਹੜੇ MC ਉਸ ਮੰਡਲ 'ਚ ਪੈਂਦੇ ਹੋਣਗੇ, ਉਹ ਮੰਡਲ ਤੋਂ ਉਹਦੀ ਜਾਣੀ ਟਕਾਰੀ ਲੈ ਕੇ ਹੀ ਅਸੀਂ ਭਾਰਤੀ ਜਨਤਾ ਪਾਰਟੀ ਦੇ ਸ਼ਾਮਲ। ਤੁਹਾਨੂੰ ਪੂਰਨ ਵਿਸ਼ਵਾਸ ਹੈ ਕਿ ਹਾਈ ਕਮਾਂਡ ਤੁਹਾਨੂੰ ਵਿਸ਼ਵਾਸ 'ਚ ਰੱਖੇਗੀ ਵੀ? ਮੈਨੂੰ ਪੂਰਨ ਵਿਸ਼ਵਾਸ ਹੈ, ਮੈਨੂੰ ਪੂਰਨ ਵਿਸ਼ਵਾਸ ਹੀ ਨਹੀਂ, ਪੂਰਾ ਵਿਸ਼ਵਾਸ ਹੈ। ਮੈਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ, ਜ਼ਿਲ੍ਹੇ ਦਾ ਪ੍ਰਧਾਨ ਨਹੀਂ, ਸਟੇਟ ਜਿਹੜੀ ਬੋਡੀ ਹੈ, ਸਟੇਟ ਜਿਹੜੇ BJP ਹੈ, ਮੰਤਰੀ ਨੂੰ ਪਾਰਟੀ 'ਚ ਬੁਲਾਇਆ, ਉਹਨਾਂ ਨੂੰ ਪੁੱਛਿਆ ਨਹੀਂ ਗਿਆ ਇਸ ਗੱਲ ਲਈ? ਇਹ ਤਾਂ ਹੁਣ ਆਪਣੀਆਂ ਕੈਸ ਰਾਈਆਂ, ਪੁੱਛਿਆ ਗਿਆ ਹੋਊਗਾ, ਇਹ ਤਾਂ ਨਹੀਂ ਹੈ, ਇਹ ਤਾਂ ਸਾਰਾ ਕੁਝ ਚੱਲਦਾ। ਠੀਕ ਹੈ ਜੀ, ਤੁਹਾਡੀ ਖੁਸ਼ੀ ਦੇਖੋਗੇ, ਮੰਤਰੀ ਬਾਦਲ ਤੇ ਤੁਸੀਂ ਇਕੱਠੇ ਦੇਖੋਗੇ, ਥੈਂਕ ਯੂ। ਟਾਈਮ ਦੱਸੂਗਾ ਜੀ, ਜੇ ਪਾਰਟੀ ਦੀ ਭਲਾਈ ਵਾਸਤੇ ਕੋਈ ਹੋਊਗਾ ਤਾਂ ਜ਼ਰੂਰ ਕਰਾਂਗੇ। ਐਕਚੁਅਲੀ ਹੁਣ ਐਪਲੀਕੇਸ਼ਨ